इंडिया ने BSF ਨੂੰ 50 ਕਿਲੋਮੀਟਰ ਬਾਰਡਰ ਤੋਂ ਅੰਦਰਲੇ ਪਾਸੇ ਪੰਜਾਬ ਦੀਆਂ ਸਰਹੱਦਾਂ ਤੱਕ ਅਧਿਕਾਰ ਦਿੱਤਾ ਕਿ ਉਹ ਕਿਸੇ ਨੂੰ ਵੀ ਘਰ ਵਿੱਚ ਛਾਪਾ ਮਾਰ ਸਕਦੇ, ਸਰਚ ਕਰ ਸਕਦੇ, ਸੀਜ਼ ਕਰ ਸਕਦੇ, ਅਰੈਸਟ ਕਰ ਸਕਦੇ ਆ। ਇਹ ਤਾਂ ਫਿਰ ਸਿੱਧਾ ਸਿੱਧਾ ਇੱਕ ਫੈਡਰਲਿਜ਼ਮ ਦੇ ਉੱਤੇ ਡਾਕਾ ਕਹਿ ਲਓ, ਇੱਕ ਸਾਡੇ ਅਧਿਕਾਰ ਖੋਹਣ ਵਾਲੀ ਗੱਲ ਕਰ ਲਓ। ਜਿਹੜੀ ਬਾਰਡਰ ਦੇ ਉੱਤੇ ਕਹਿੰਦੇ ਨੇ ਕਿ ਸਮਗਲਿੰਗ ਹੋ ਰਹੀ ਆ ਡਰੱਗਸ ਦੀ ਜਾਂ ਨਰਕੋਟਿਕਸ ਦੀ, ਇਹਦਾ ਮਤਲਬ ਤੁਸੀਂ ਜਿਹੜੀ ਫੋਰਸ ਲਾਈ ਆ BSF ਉਹ ਇਨਕੰਪੀਟੈਂਟ ਆ, ਇਨਐਫੀਸ਼ੀਐਂਟ ਆ। ਉਹ ਬਾਰਡਰ ਦੇ ਉੱਤੇ ਇੰਨੀ ਲੰਬਾ ਚੌੜਾ ਸਾਰੇ ਪੰਜਾਬ ਦੇ ਬਾਰਡਰ ਦੇ ਉੱਤੇ ਆਪਾਂ ਤਾਰ ਲਾਈ ਹੋਈ ਆ, ਬਹੁਤ ਪੈਸੇ ਖਰਚ ਕੇ ਗਵਰਨਮੈਂਟ ਆਫ ਇੰਡੀਆ ਨੇ, ਸੈਂਟਰ ਸਰਕਾਰ ਨੇ ਇੰਨੇ ਕਰੋੜਾਂ ਅਰਬਾਂ ਰੁਪਏ ਪੈਸੇ ਖਰਚ ਕੇ, ਜੇ ਹਲੇ ਵੀ BSF ਡਰੱਗਸ ਨਹੀਂ ਰੋਕ ਪਾ ਰਹੀ ਜਾਂ ਸਮਗਲਿੰਗ ਨਹੀਂ ਰੋਕ ਪਾ ਰਹੀ, ਤੇ ਇਹਦੇ ਚ ਇਹ ਤਾਂ ਉਹਨਾਂ ਦੀ ਸਿੱਧੀ ਸਿੱਧੀ ਫੇਲੀਅਰ ਹੈ। ਰਾਜ ਜਿਹੜਾ ਹੋਵੇਗਾ 50 ਕਿਲੋਮੀਟਰ ਬਾਰਡਰ ਤੋਂ ਅੰਦਰਲੇ ਪਾਸੇ ਪੰਜਾਬ 'ਚ, ਉਹ ਕੇਂਦਰ ਸਰਕਾਰ ਦਾ ਹੋਵੇਗਾ, ਤਾਂ ਫਿਰ ਪੰਜਾਬ ਦੇ ਅਧਿਕਾਰ ਕਿੱਥੇ ਗਏ? ਸਾਰੀ ਦੁਨੀਆ 'ਚੋਂ ਅਗਰ ਸਭ ਤੋਂ ਹੈਵੀਲੀ ਮਿਲੀਟਰਾਈਜ਼ ਜ਼ੋਨ ਹੈ ਤਾਂ ਉਹ ਜੰਮੂ ਕਸ਼ਮੀਰ ਹੈ। ਕੇਂਦਰ ਸਰਕਾਰ ਨੇ ਉੱਥੇ ਸਾਰੇ ਲੋਕਾਂ ਦੇ ਅਧਿਕਾਰ ਖੋਏ ਹੋਏ ਨੇ। ਪਿਛਲੇ ਦਿਨਾਂ ਵਿੱਚ NIA ਨੇ ਤਾਂ ਪਤਾ ਕਿਹੜੀਆਂ ਕਿਹੜੀਆਂ ਏਜੰਸੀਆਂ ਨੇ ਕਿੰਨੇ ਬੰਦਿਆਂ ਨੂੰ ਚੱਕ ਕੇ ਅਰੈਸਟ ਕੀਤਾ। ਉਹੀ ਕੰਮ ਪੰਜਾਬ ਦੇ ਵਿੱਚ ਹੋ ਗਿਆ। ਉਹ ਯੁਆਪਾ ਕਾਨੂੰਨ ਲਾ ਦੇਣ, ਉਹਦੀ NIA ਦੀ ਜਾਂਚ ਕਰ ਦੇਣ, NIA ਦੇ ਸਪੈਸ਼ਲ ਕੋਰਟਸ ਬਣੇ ਨੇ, ਯੁਆਪਾ ਦੇ ਸਪੈਸ਼ਲ ਕੋਰਟਸ ਬਣੇ ਨੇ, ਤਾਂ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਭਾਰੀ ਇੱਕ ਜ਼ੁਲਮ ਦਾ ਸਾਡੇ ਤੇ ਖਤਰਾ ਮੰਡਲਾਵੇਗਾ। ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਸਰਹੱਦੀ ਇਲਾਕਿਆਂ 'ਚ BSF ਦਾ ਦਾਇਰਾ ਵਧਾਉਣ ਦਾ ਫੈਸਲਾ ਲਿਆ ਗਿਆ ਹੈ, ਜਿਸ ਦਾ ਵਿਰੋਧੀ ਪਾਰਟੀਆਂ ਦੇ ਨਾਲ ਨਾਲ ਕਾਂਗਰਸੀ ਆਗੂਆਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ। ਇਸ ਮਾਮਲੇ ਤੇ ਬੋਲਦੇ ਹੋਏ ਹੁਣ ਕਾਂਗਰਸੀ ਆਗੂ ਸੁਖਪਾਲ ਖਹਿਰਾ ਨੇ ਕੇਂਦਰ ਦੇ ਇਸ ਫੈਸਲੇ ਨੂੰ ਤਾਨਾਸ਼ਾਹੀ ਕਰਾਰ ਦਿੱਤਾ ਹੈ। ਇਸ ਦੇ ਨਾਲ ਹੀ ਉਹਨਾਂ ਇਲਜ਼ਾਮ ਲਗਾਇਆ ਕਿ ਬਾਰਡਰਾਂ ਤੇ ਕਰੋੜਾਂ ਰੁਪਏ ਖਰਚ ਕਰਕੇ ਤਾਰ ਲਗਾਉਣ ਦੇ ਬਾਵਜੂਦ ਜੇਕਰ BSF ਡਰੱਗਸ ਦੀ ਸਪਲਾਈ ਨਹੀਂ ਰੋਕ ਪਾ ਰਹੀ ਤਾਂ ਇਸ ਵਿੱਚ BSF ਫੇਲ ਸਾਬਿਤ ਹੋਈ ਹੈ। ਖਹਿਰਾ ਨੇ ਕਿਹਾ ਕਿ BSF ਦੀ ਫੇਲੀਅਰ ਨੂੰ ਲੁਕਾਉਣ ਲਈ ਕੇਂਦਰ ਸਰਕਾਰ ਨੇ BSF ਦੇ ਹੋਰ ਅਧਿਕਾਰ ਵਧਾ ਦਿੱਤੇ ਨੇ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਜਿਹੜਾ ਹਮਲਾ ਹੋ ਰਿਹਾ ਪੰਜਾਬ ਦੇ ਅਧਿਕਾਰਾਂ ਤੇ, ਪੰਜਾਬ ਦੀ ਆਟੋਨਮੀ ਤੇ, ਉਹਦੇ ਬਾਰੇ ਚਰਚਾ ਕਰਨੀ ਹੈ। ਤੁਸੀਂ ਸਭ ਨੇ ਦੇਖ ਲਿਆ, ਪੜ੍ਹ ਲਿਆ ਕਿ ਗਵਰਨਮੈਂਟ ਆਫ ਇੰਡੀਆ ਨੇ BSF ਨੂੰ 50 ਕਿਲੋਮੀਟਰ ਬਾਰਡਰ ਤੋਂ ਅੰਦਰਲੇ ਪਾਸੇ ਪੰਜਾਬ ਦੀਆਂ ਸਰਹੱਦਾਂ ਤੱਕ ਅਧਿਕਾਰ ਦਿੱਤਾ ਕਿ ਉਹ ਕਿਸੇ ਨੂੰ ਵੀ ਘਰ ਵਿੱਚ ਛਾਪਾ ਮਾਰ ਸਕਦੇ, ਸਰਚ ਕਰ ਸਕਦੇ, ਸੀਜ਼ ਕਰ ਸਕਦੇ, ਅਰੈਸਟ ਕਰ ਸਕਦੇ ਆ। ਇਹ ਤਾਂ ਫਿਰ ਸਿੱਧਾ ਸਿੱਧਾ ਇੱਕ ਫੈਡਰਲਿਜ਼ਮ ਦੇ ਉੱਤੇ ਡਾਕਾ ਕਹਿ ਲਓ, ਇੱਕ ਸਾਡੇ ਅਧਿਕਾਰ ਖੋਹਣ ਵਾਲੀ ਗੱਲ ਕਰ ਲਓ। ਜਿਹੜੀ ਬਾਰਡਰ ਦੇ ਉੱਤੇ ਕਹਿੰਦੇ ਨੇ ਕਿ ਸਮਗਲਿੰਗ ਹੋ ਰਹੀ ਆ ਡਰੱਗਸ ਦੀ ਜਾਂ ਨਰਕੋਟਿਕਸ ਦੀ, ਇਹਦਾ ਮਤਲਬ ਤੁਸੀਂ ਜਿਹੜੀ ਫੋਰਸ ਲਾਈ ਆ BSF ਉਹ ਇਨਕੰਪੀਟੈਂਟ ਆ, ਇਨਐਫੀਸ਼ੀਐਂਟ ਆ। ਉਹ ਬਾਰਡਰ ਦੇ ਉੱਤੇ ਇੰਨੀ ਲੰਬਾ ਚੌੜਾ ਸਾਰੇ ਪੰਜਾਬ ਦੇ ਬਾਰਡਰ ਦੇ ਉੱਤੇ ਆਪਾਂ ਤਾਰ ਲਾਈ ਹੋਈ ਆ, ਬਹੁਤ ਪੈਸੇ ਖਰਚ ਕੇ ਗਵਰਨਮੈਂਟ ਆਫ ਇੰਡੀਆ ਨੇ, ਸੈਂਟਰ ਸਰਕਾਰ ਨੇ ਇੰਨੇ ਕਰੋੜਾਂ ਅਰਬਾਂ ਰੁਪਏ ਪੈਸੇ ਖਰਚ ਕੇ, ਜੇ ਹਲੇ ਵੀ BSF ਡਰੱਗਸ ਨਹੀਂ ਰੋਕ ਪਾ ਰਹੀ ਜਾਂ ਸਮਗਲਿੰਗ ਨਹੀਂ ਰੋਕ ਪਾ ਰਹੀ, ਤੇ ਇਹਦੇ 'ਚ ਇਹ ਤਾਂ ਉਹਨਾਂ ਦੀ ਸਿੱਧੀ ਸਿੱਧੀ ਫੇਲੀਅਰ ਹੈ। ਉਹਨਾਂ ਦੀ ਫੇਲੀਅਰ ਛੁਪਾਉਣ ਵਾਸਤੇ ਉਹਨਾਂ ਨੂੰ ਹੋਰ ਅਧਿਕਾਰ ਦਿੱਤੇ ਜਾ ਰਹੇ ਕਿ ਤੁਸੀਂ ਬਾਰਡਰ ਤੋਂ ਅੰਦਰ 50 ਕਿਲੋਮੀਟਰ ਤੱਕ ਤੁਸੀਂ ਕਿਸੇ ਵੀ ਨੂੰ ਰੇਡ ਕਰਕੇ ਅਰੈਸਟ ਕਰ ਸਕਦੇ। ਯਾਨੀ ਕਿ ਸਮਝ ਲਓ ਕਿ 50 ਕਿਲੋਮੀਟਰ ਰਕਬਾ ਬਾਰਡਰ ਤੋਂ ਉਹ ਸਾਰਾ BSF ਦੇ ਅਧਿਕਾਰ 'ਚ ਦਿੱਤਾ, BSF ਦੇ ਅਧਿਕਾਰ 'ਚ ਦਿੱਤਾ, ਮਤਲਬ ਕੇਂਦਰ ਸਰਕਾਰ ਨੇ ਆਪਣੇ ਅਧਿਕਾਰ ਖੇਤਰ ਵਿੱਚ ਲੈ ਰਿਹਾ। ਬਾਰਡਰ ਆਪਣਾ ਤੁਸੀਂ ਜਾਣਦੇ ਹੋ ਕਿ ਗੁਰਦਾਸਪੁਰ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਲੰਬਾ ਬਾਰਡਰ ਹੈ, ਸਾਰਾ ਮਾਝਾ ਆ ਜਾਏਗਾ ਇਹਦੇ ਵਿੱਚ, ਦੁਆਬੇ ਦਾ ਹਿੱਸਾ ਬਿਆਸ ਦਰਿਆ ਟੱਪ ਕੇ ਸਾਡਾ ਵੀ ਹਿੱਸਾ ਆ ਜਾਏਗਾ, ਅਤੇ ਮਾਲਵੇ ਦਾ ਹਿੱਸਾ ਜਿਹੜਾ ਹੈ ਉਹਨਾਂ ਦੇ ਅਧਿਕਾਰ ਖੇਤਰ ਵਿੱਚ ਆ ਜਾਏਗਾ। ਸਾਦੇ ਸ਼ਬਦਾਂ ਵਿੱਚ ਕਿ ਰਾਜ ਜਿਹੜਾ ਹੋਵੇਗਾ 50 ਕਿਲੋਮੀਟਰ ਬਾਰਡਰ ਤੋਂ ਅੰਦਰਲੇ ਪਾਸੇ ਪੰਜਾਬ 'ਚ, ਉਹ ਕੇਂਦਰ ਸਰਕਾਰ ਦਾ ਹੋਵੇਗਾ, ਤਾਂ ਫਿਰ ਪੰਜਾਬ ਦੇ ਅਧਿਕਾਰ ਕਿੱਥੇ ਗਏ ਜੀ? ਆਪਾਂ ਪਹਿਲਾਂ ਹੀ ਸਾਰੇ ਜਾਣਦੇ ਹਾਂ ਕਿ ਜੰਮੂ ਕਸ਼ਮੀਰ ਨੂੰ ਇੱਕ ਆਲਰੇਡੀ ਮਿਲੀਟਰੀ ਸਟੇਟ ਡਿਕਲੇਅਰ ਕੀਤਾ ਜਾ ਚੁੱਕਾ। ਸਾਰੀ ਦੁਨੀਆ 'ਚੋਂ ਅਗਰ ਸਭ ਤੋਂ ਹੈਵੀਲੀ ਮਿਲੀਟਰਾਈਜ਼ ਜ਼ੋਨ ਹੈ ਤਾਂ ਉਹ ਜੰਮੂ ਕਸ਼ਮੀਰ ਹੈ। ਕੇਂਦਰ ਸਰਕਾਰ ਨੇ ਉੱਥੇ ਸਾਰੇ ਲੋਕਾਂ ਦੇ ਅਧਿਕਾਰ ਖੋਏ ਹੋਏ ਨੇ। ਪਿਛਲੇ ਦਿਨਾਂ ਵਿੱਚ NIA ਨੇ ਤਾਂ ਪਤਾ ਕਿਹੜੀਆਂ ਕਿਹੜੀਆਂ ਏਜੰਸੀਆਂ ਨੇ ਕਿੰਨੇ ਬੰਦਿਆਂ ਨੂੰ ਚੱਕ ਕੇ ਅਰੈਸਟ ਕੀਤਾ। ਉਹੀ ਕੰਮ ਪੰਜਾਬ ਦੇ ਵਿੱਚ ਹੋਵੇਗਾ। ਇਹ ਸਾਰਾ BSF ਦੇ ਅਧਿਕਾਰ ਖੇਤਰ ਵਿੱਚ ਆਉਣਾ ਕਿ ਹੋਮ ਡਿਪਾਰਟਮੈਂਟ ਗਵਰਨਮੈਂਟ ਆਫ ਇੰਡੀਆ ਕੇਂਦਰ ਸਰਕਾਰ ਦੇ ਅਧਿਕਾਰ ਖੇਤਰ ਵਿੱਚ ਹੋਵੇਗਾ। ਕਿਸੇ ਨੂੰ ਉਹ ਯੁਆਪਾ ਕਾਨੂੰਨ ਲਾ ਦੇਣ, ਉਹਦੀ NIA ਦੀ ਜਾਂਚ ਕਰ ਦੇਣ, NIA ਦੇ ਸਪੈਸ਼ਲ ਕੋਰਟਸ ਬਣੇ ਨੇ, ਯੁਆਪਾ ਦੇ ਸਪੈਸ਼ਲ ਕੋਰਟਸ ਬਣੇ ਨੇ, ਤਾਂ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਭਾਰੀ ਇੱਕ ਜ਼ੁਲਮ ਦਾ ਸਾਡੇ 'ਤੇ ਖਤਰਾ ਮੰਡਲਾਵੇਗਾ। ਸਾਡੇ ਚੀਫ ਮਿਨਿਸਟਰ ਨੇ ਇਸ ਨੂੰ ਅਪੋਜ਼ ਕੀਤਾ, ਸੁਨੀਲ ਜਾਖੜ ਜੀ ਨੇ ਅਪੋਜ਼ ਕੀਤਾ। ਸਾਰੀਆਂ ਪੋਲੀਟੀਕਲ ਪਾਰਟੀਜ਼ ਦਾ ਅੱਜ ਫਰਜ਼ ਬਣਦਾ ਕਿ ਇਸ ਤਰ੍ਹਾਂ ਦੇ ਗੈਰ ਸੰਵਿਧਾਨਿਕ ਕਦਮ ਨੂੰ ਇਹਦਾ ਡਟ ਕੇ ਵਿਰੋਧ ਕੀਤਾ ਜਾਵੇ, ਵਰਨਾ ਆਹਿਸਤਾ ਆਹਿਸਤਾ ਪੰਜਾਬ ਨੂੰ ਅਲਟੀਮੇਟਲੀ ਇਹ ਇੱਕ
ਗਲੋਰੀਫਾਈਡ ਮਿਊਨਿਸਪੈਲਿਟੀ ਬਣ ਕੇ ਰਹਿ ਜਾਏਗੀ। ਸਾਡੇ ਸਾਰੇ ਸਟੇਟ ਦੇ ਅਧਿਕਾਰ ਖੋਏ ਜਾਣਗੇ ਤੇ ਜਿਹੜਾ ਹੈ ਇਸ ਸਟੇਟ ਨੂੰ ਅਲਟੀਮੇਟਲੀ ਕੇਂਦਰ ਦੀ ਸਰਕਾਰ ਆਪਣੇ ਹੱਥਾਂ ਨਾਲ ਕਟਪੁਤਲੀ ਵਾਂਗੂ ਚਲਾਵੇਗੀ। ਸੋ ਦੁਬਾਰਾ ਫਿਰ ਮੈਂ ਕਹਿਣਾ ਚਾਹੁੰਦਾ ਵਾਂ ਕਿ BSF ਨੂੰ ਦਿੱਤੇ ਗਏ ਅਧਿਕਾਰ ਵਾਪਸ ਹੋਣੇ ਚਾਹੀਦੇ ਆ, ਕਿਉਂਕਿ ਜੇ ਇੱਕ ਸਮਗਲਿੰਗ ਹੋ ਰਹੀ ਆ ਤਾਂ ਉਹਦੀ BSF ਦੀ ਰਿਸਪੋਂਸੀਬਿਲਿਟੀ ਫਿਕਸ ਕਰਕੇ ਉੱਥੇ ਐਕਸ਼ਨ ਲਿਆ ਜਾਵੇ ਬਾਰਡਰ ਤੇ ਇਮੀਡੀਏਟਲੀ, ਨਾ ਕਿ ਸਾਡੇ ਪੰਜਾਬ ਦੇ ਅੰਦਰ ਆਣ ਕੇ। ਇਹ ਅਸੀਂ ਤਾਂ ਵੱਧ ਅਧਿਕਾਰ ਮੰਗ ਰਹੇ ਸੀ, ਪੰਜਾਬ ਦੇ ਲੋਕ ਤਾਂ ਚਾਹੁੰਦੇ ਨੇ ਕਿ ਸਾਡਾ ਐਜੂਕੇਸ਼ਨ, ਸਾਡਾ ਜਿਹੜਾ ਵਿਰਸਾ ਸਾਡੇ ਤੋਂ ਗੁਆਚਿਆ ਵਾ ਉਹ ਸਾਨੂੰ ਬਹਾਲ ਕੀਤਾ ਜਾਵੇ। ਪੰਜਾਬ ਤਾਂ ਅਰਸੇ ਤੋਂ ਮੰਗ ਰਿਹਾ ਕਿ ਸਾਡੀ ਰਾਜਧਾਨੀ ਜਿਹੜੀ ਸਾਡੇ ਕੋਲ ਖੋਈ ਗਈ ਆ ਚੰਡੀਗੜ੍ਹ ਦੀ, ਉਹ ਸਾਨੂੰ ਬਹਾਲ ਕੀਤੀ ਜਾਵੇ। ਪੰਜਾਬ ਤਾਂ ਮੰਗ ਰਿਹਾ ਸੀ ਕਿ ਸਾਡੇ ਜਿਹੜੇ ਦਰਿਆਈ ਪਾਣੀ ਤੁਸੀਂ ਵਨ ਸਾਈਡਡ ਅਵਾਰਡ ਦੇ ਕੇ ਰਾਜਸਥਾਨ, ਹਰਿਆਣਾ ਅਤੇ ਦਿੱਲੀ ਨੂੰ ਦੇ ਦਿੱਤੇ, ਉਹ ਸਾਡੇ ਦਰਿਆਈ ਪਾਣੀ ਜਿਹੜੇ ਨੇ ਉਹ ਸਾਨੂੰ ਵਾਪਸ ਦਿੱਤੇ ਜਾਣ, ਜਾਂ ਸਾਨੂੰ ਫੇਅਰ ਕੰਪਨਸੇਸ਼ਨ ਜਾਂ ਸਾਨੂੰ ਫੇਅਰ ਉਹਦੀ ਰੋਇਲਟੀ ਪਾਣੀਆਂ ਦੀ ਦਿੱਤੀ ਜਾਵੇ। ਉਹ ਤਾਂ ਸਾਨੂੰ ਕੀ ਦੇਣਾ ਸੀਗਾ ਅਤੇ ਉਲਟਾ ਸਾਡੇ ਪੰਜਾਬ ਦਾ ਇੱਕ ਬਹੁਤ ਵੱਡਾ ਰਕਬਾ, ਮੇਰੇ ਖਿਆਲ ਜ਼ਿਆਦਾ ਨਹੀਂ ਤਾਂ ਐਟਲੀਸਟ 40% ਆਫ ਦਾ ਸਟੇਟ ਵਿਲ ਕਮ ਅੰਡਰ ਡਾਇਰੈਕਟ ਸੈਂਟਰਲ ਰੂਲ ਵਾਇਆ BSF, ਅਗਰ ਇਹ ਲਾਅ ਜਿਹੜਾ ਹੈ ਨੋਟੀਫਿਕੇਸ਼ਨ ਹੈ ਹੋਮ ਮਿਨਿਸਟਰ ਨੇ ਜਾਰੀ ਕੀਤੀ ਉਹ ਲਾਗੂ ਹੋ ਜਾਂਦੀ। ਇਸ ਲਈ ਇਹ ਆਪਣੇ ਸਭ ਦੀ ਇਮਤਿਹਾਨ ਦੀ ਘੜੀ ਆ। ਜੇ ਆਪਾਂ ਇਸ ਤਰ੍ਹਾਂ ਸਰੈਂਡਰ ਕਰਨ ਲੱਗੇ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਭਾਸ਼ਾ ਵੀ ਖਤਰੇ 'ਚ ਆ, ਸਾਡੀ ਆਪਣੀ ਹੋਂਦ ਖਤਰੇ ਵਿੱਚ ਆ। ਇਸ ਨੂੰ ਸਭ ਨੂੰ ਮਿਲ ਕੇ ਟੁੱਥ ਨੇਲ ਅਪੋਜ਼ ਕਰਨਾ ਚਾਹੀਦਾ ਵਾ। ਖਹਿਰਾ ਨੇ ਆਪਣੀ ਵੀਡੀਓ ਦੌਰਾਨ ਇਹ ਵੀ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਕੇਂਦਰ ਸਰਕਾਰ ਲਗਾਤਾਰ ਪੰਜਾਬ ਦੇ ਅਧਿਕਾਰਾਂ ਤੇ ਡਾਕਾ ਮਾਰ ਰਹੀ ਹੈ। ਇਸ ਦੇ ਨਾਲ ਹੀ ਖਹਿਰਾ ਨੇ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਪਿਛਲੇ ਦਿਨੀ ਸ਼ਹੀਦ ਹੋਏ ਪੰਜਾਬ ਦੇ ਜਵਾਨ ਕਿਸੇ ਭਾਜਪਾ ਲੀਡਰ ਦੇ ਪੁੱਤ ਨਹੀਂ ਸੀ, ਸਗੋਂ ਕਿਸਾਨਾਂ ਦੇ ਪੁੱਤ ਸੀ, ਜਿਸ ਕਾਰਨ ਪੰਜਾਬ ਨਾਲ ਕੇਂਦਰ ਸਰਕਾਰ ਨੂੰ ਭੇਦਭਾਵ ਕਰਨਾ ਬੰਦ ਕਰ ਦੇਣਾ ਚਾਹੀਦਾ। ਇਹ ਬਹੁਤ ਇੱਕ ਡੇਂਜਰਸ ਮੂਵ ਹੈ ਗਵਰਨਮੈਂਟ ਆਫ ਇੰਡੀਆ ਦੀ। ਇਹ ਬੈਕਡੋਰ ਐਂਟਰੀ ਕਰਕੇ ਇੱਥੇ ਅਲਟੀਮੇਟਲੀ ਸਮਝ ਲਓ ਕਿ ਰਾਸ਼ਟਰਪਤੀ ਰਾਜ ਲਾਉਣ ਦੇ ਮੁਕਾਬਲੇ ਵਾਲੀ ਗੱਲ ਹੋਵੇਗੀ, ਸਾਡੇ ਕੋਈ ਪਾਵਰਸ ਨਹੀਂ ਰਹਿ ਜਾਣਗੀਆਂ। ਔਰ ਜਿਹੜਾ ਮੈਂ ਤੁਹਾਨੂੰ ਕਹਿਣਾ, ਦੁਬਾਰਾ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਕੇਂਦਰ ਨੇ ਕਾਨੂੰਨ ਬਣਾਏ ਨੇ, ਜਿਹੜੇ ਕਾਲੇ ਕਾਨੂੰਨ ਆਪਾਂ ਕਹਿੰਦੇ, ਜਿਹੜੇ ਕਿਸੇ ਵੇਲੇ ਟਾਡਾ ਸੀਗਾ, ਫਿਰ ਉਸ ਤੋਂ ਬਾਅਦ ਪੋਟਾ ਬਣਾ ਦਿੱਤਾ ਗਿਆ, ਫਿਰ ਉਸ ਤੋਂ ਬਾਅਦ ਯੁਆਪਾ ਬਣਾ ਦਿੱਤਾ ਗਿਆ, ਇਹ ਉਹਦੀ ਕੰਪਲੀਟ ਮਿਸਯੂਜ਼ ਕਰਕੇ ਅਤੇ ਆਪਣੀ ਇਸ ਟੈਰੀਟਰੀ ਦੇ ਉੱਤੇ ਸਾਡੇ 'ਤੇ ਕੇਂਦਰ ਦੀ ਸਰਕਾਰ ਕਬਜ਼ਾ ਕਰਨ ਜਾ ਰਹੀ ਆ। ਮੈਨੂੰ ਉਮੀਦ ਹੈ ਕਿ ਪੰਜਾਬ ਦੇ ਲੋਕ ਇਹ ਕਦੀ ਹੋਣ ਨਹੀਂ ਦੇਣਗੇ। ਅਸੀਂ ਆਪਣੀ ਹੋਂਦ ਨੂੰ ਬਰਕਰਾਰ ਰੱਖਣਾ ਵਾ। ਔਰ ਨਾਲ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਅੱਜ ਸਾਨੂੰ ਸਾਡੀ ਮਰਜ਼ੀ ਦੇ ਨਾਲ ਪੜ੍ਹਾਇਆ ਨਹੀਂ ਜਾ ਰਿਹਾ। ਸਾਡਾ ਜਿਹੜਾ ਗੁਰੂ ਸਾਹਿਬਾਨ ਦਾ ਬਹੁਤ ਕੁਰਬਾਨੀਆਂ ਭਰਪੂਰ ਵਿਰਸਾ, ਉਸ ਨੂੰ ਆਲਟਰ ਕਰਕੇ, ਉਸ ਨੂੰ ਉਹਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਕਰਕੇ ਬੱਚਿਆਂ ਨੂੰ ਐਜੂਕੇਟ ਕੀਤਾ ਜਾ ਰਿਹਾ। ਸਾਨੂੰ ਇਹ ਵੀ ਅਧਿਕਾਰ ਨਹੀਂ ਗਾ ਕਿ ਅਸੀਂ ਆਪਣੀਆਂ ਸੜਕਾਂ ਆਪ ਖੁਦ ਫੈਸਲਾ ਕਰ ਸਕੀਏ। ਬਹੁਤ ਸਾਰੀਆਂ ਸਕੀਮਸ ਗਵਰਨਮੈਂਟ ਆਫ ਇੰਡੀਆ ਦੇ ਹੱਥ ਵਿੱਚ ਚਲੇ ਗਈਆਂ, ਲੇਬਰ ਲਾਜ਼ ਉਹਨਾਂ ਦੇ ਹੱਥ ਵਿੱਚ ਚਲੇ ਗਏ। ਅਸੀਂ ਬਹੁਤ ਸਾਰੇ ਡਿਪਾਰਟਮੈਂਟਸ ਜਿਹੜੇ ਕਿਸੇ ਵੇਲੇ ਸਟੇਟ ਲਿਸਟ ਵਿੱਚ ਹੋਇਆ ਕਰਦੇ ਸੀਗੇ, ਉਹ ਸਾਰੇ ਚੱਕ ਕੇ ਉਹਨਾਂ ਨੇ ਜਾਂ ਤਾਂ ਕੰਕਰੰਟ ਲਿਸਟ ਵਿੱਚ ਪਾ ਦਿੱਤੇ ਕੇਂਦਰ ਸਰਕਾਰ ਨੇ, ਜਾਂ ਸਿੱਧਾ ਸਿੱਧਾ ਸੈਂਟਰਲ ਲਿਸਟ ਵਿੱਚ ਪਾ ਦਿੱਤੇ। ਸਾਡੇ ਕੋਲ ਬਹੁਤ ਸਮੇਂ ਤੋਂ ਅਧਿਕਾਰ ਖੁੱਸੇ ਨੇ। ਔਰ ਜਿਹੜਾ ਮਸਲਾ ਅਨੰਦਪੁਰ ਸਾਹਿਬ ਰੈਜ਼ੋਲਿਊਸ਼ਨ ਵਿੱਚ ਜਿਹੜਾ ਘੜਿਆ ਗਿਆ ਸੀ 1978 'ਚ ਸਪੈਸ਼ਲੀ, ਉਹ ਬਜਾਏ ਕਿ ਸਾਨੂੰ ਵੱਧ ਅਧਿਕਾਰ ਦਿੱਤੇ ਜਾਣ, ਸਾਡਾ ਜਿਹੜਾ ਫੈਡਰਲ ਢਾਂਚਾ ਦੇਸ਼ ਦਾ ਮਜ਼ਬੂਤ ਕੀਤਾ ਜਾਵੇ, ਸੂਬਿਆਂ ਦੇ ਅਧਿਕਾਰਾਂ 'ਤੇ ਦੁਬਾਰਾ ਕੇਂਦਰ ਦੀ ਸਰਕਾਰ ਕਬਜ਼ਾ ਕਰ ਰਹੀ ਹੈ। ਔਰ ਸਾਨੂੰ ਸਭ ਕੁਝ ਡਿਕਟੇਟ ਦਿੱਲੀਓਂ ਕੀਤਾ ਜਾ ਰਿਹਾ ਕਿ ਤੁਸੀਂ ਆਹ ਪੜ੍ਹੋਗੇ, ਤੁਸੀਂ ਆਹ ਖਾਓਗੇ, ਤੁਸੀਂ ਆਹ ਪਹਿਨੋਗੇ। ਇਹ ਸਾਰਾ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੂੰ ਕਦੀ ਸਵੀਕਾਰ ਨਹੀਂ ਹੋਵੇਗਾ। ਪੰਜਾਬ ਹਮੇਸ਼ਾ ਕਿਸੇ ਵੀ ਗਲਤ ਫੈਸਲੇ ਨੂੰ ਅਪੋਜ਼ ਕਰਨ ਵਿੱਚ ਫਰੰਟਲ ਸਟੇਟ ਰਹੀ ਹੈ, ਚਾਹੇ ਉਹ ਆਜ਼ਾਦੀ ਦੀ ਲੜਾਈ ਦੇਖ ਲਓ ਤੁਸੀਂ, ਚਾਹੇ ਉਹ ਬਾਅਦ ਵਿੱਚ ਜੋ ਵੀ ਕਿਤੇ ਅਨਿਆਏ ਹੋਇਆ, ਚਾਹੇ ਗਲਤ ਗੱਲਾਂ ਹੋਈਆਂ, ਉਸ ਨੂੰ ਪੰਜਾਬ ਨੇ ਹਮੇਸ਼ਾ ਅਪੋਜ਼ ਕੀਤਾ ਵਾ। ਉਮੀਦ ਕਰਦਾ ਕਿ ਪੰਜਾਬ ਦੇ ਲੋਕ ਹੁਣ ਵੀ ਅਪੋਜ਼ ਕਰਨਗੇ। ਇੱਕ ਕੱਲ੍ਹ ਤਿੰਨ ਦਿਨ ਪਹਿਲਾਂ 5 ਜਵਾਨ ਮਾਰੇ ਗਏ ਸੀਗੇ ਪੂੰਛ ਰਜੌਰੀ ਬਾਰਡਰ ਜੰਮੂ ਕਸ਼ਮੀਰ ਦੇ ਵਿੱਚ। ਉਹਨਾਂ 5 ਮਾਰੇ ਗਏ ਕਿਸਾਨਾਂ ਜਵਾਨਾਂ ਵਿੱਚੋਂ 3 ਪੰਜਾਬ ਦੇ ਸਪੂਤ ਸੀਗੇ। ਇੱਕ ਤਾਂ ਬਿਲਕੁਲ ਮੇਰੇ ਸਾਹਮਣੇ ਪਿੰਡ ਪੈਂਦਾ ਮਾਨਾ ਤਲਵੰਡੀ, ਉੱਥੋਂ ਦਾ ਸੂਬੇਦਾਰ ਜਸਵਿੰਦਰ ਸਿੰਘ, ਉਹਦਾ ਇਨਕਾਊਂਟਰ ਵਿੱਚ ਉਹਦੀ ਮੌਤ ਹੋਈ ਆ। ਅਸੀਂ ਸਾਰਿਆਂ ਨੇ ਉਹਨਾਂ ਦੇ ਘਰ ਪਰਿਵਾਰ ਵਿੱਚ ਜਾ ਕੇ ਕੱਲ੍ਹ ਜੋ ਅਸੀਂ ਕਰ ਸਕਦੇ ਸੀ, ਜੋ ਪੰਜਾਬ ਸਰਕਾਰ ਕਰ ਸਕਦੀ, ਉਹਦੀ ਹਮਦਰਦੀ ਜਤਾਈ। ਪਰ ਇੱਥੋਂ ਮੈਂ ਮੈਸੇਜ ਦੇਣਾ ਚਾਹੁੰਦਾ ਕੇਂਦਰ ਸਰਕਾਰ ਨੂੰ ਕਿ ਦੇਖੋ, ਤੁਸੀਂ ਸਾਡੇ ਕਿਸਾਨਾਂ ਦਾ ਇਮਤਿਹਾਨ ਪਿਛਲੇ 1.5-2 ਸਾਲ ਤੋਂ ਲੈ ਰਹੇ ਹੋ। 600-700 ਬੰਦਾ ਦਿੱਲੀ ਦੇ ਉਸ ਐਜੀਟੇਸ਼ਨ ਵਿੱਚ ਮਰ ਚੁੱਕਾ ਵਾ। ਯਾਦ ਰੱਖਿਓ ਕਿ ਇਹ ਜਿਹੜੇ ਦਿੱਲੀ 'ਚ ਕਿਸਾਨ ਬੈਠੇ ਨੇ, ਉਹਨਾਂ ਦੇ ਪੁੱਤ ਮਰ ਰਹੇ ਨੇ। ਜਿਹੜਾ ਜਸਵਿੰਦਰ ਮਰਿਆ
ਮਾਨਾ ਤਲੁੰਡੀ ਦਾ ਇੱਕ ਕਿਸਾਨ ਦਾ ਪੁੱਤ ਸੀਗਾ ਉਹਦੇ ਚ ਕੋਈ ਬੀਜੇਪੀ ਦੇ ਬੱਚੇ ਫੌਜ ਵਿੱਚ ਬਾਰਡਰਾਂ ਤੇ ਰਖਵਾਲੀ ਨਹੀਂ ਕਰ ਰਹੇ ਜਿਨ੍ਹਾਂ ਨੂੰ ਤੁਸੀਂ ਲਤਾੜ ਰਹੇ ਹੋ ਜਿਨ੍ਹਾਂ ਨੂੰ ਤੁਸੀਂ ਮਾਰ ਰਹੇ ਹੋ ਜਿਨ੍ਹਾਂ ਦੀ ਤੁਸੀਂ ਤੋਹੀਨ ਕਰ ਰਹੇ ਹੋ ਉਹਨਾਂ ਦੇ ਬੱਚੇ ਹੀ ਦੇਸ਼ ਦੀ ਬਾਰਡਰਾਂ ਦੇ ਉੱਤੇ ਹਿਫਾਜ਼ਤ ਕਰ ਰਹੇ ਇਸ ਲਈ ਪੰਜਾਬ ਨਾਲ ਡਿਸਕ੍ਰਿਮੀਨੇਸ਼ਨ ਬੰਦ ਹੋਣੀ ਚਾਹੀਦੀ ਹੈ ਸਾਡੇ ਹਕੂਕ ਬਹਾਲ ਹੋਣੇ ਚਾਹੀਦੇ ਆ ਔਰ ਸਾਡੇ ਜਿਹੜੇ ਤੁਸੀਂ BSF ਦੇ ਰਾਹੀਂ ਇੱਕ ਐਫਰਟ ਕਰ ਰਹੇ ਆ ਟੂ ਇੰਪੋਜ਼ ਡਾਇਰੈਕਟ ਰੂਲ ਆਫ ਦ ਸੈਂਟਰਲ ਗਵਰਨਮੈਂਟ ਔਨ ਪੰਜਾਬ ਇਹ ਬੰਦ ਹੋਣਾ ਚਾਹੀਦਾ ਵਾ ਤੇ ਕਿਸਾਨਾਂ ਦੇ ਜਿਹੜੇ 3 ਕਾਲੇ ਕਾਨੂੰਨ ਬਣਾਏ ਗਏ ਨੇ ਉਹ ਰੱਦ ਹੋਣੇ ਚਾਹੀਦੇ ਆ ਤੇ ਜਿਹੜੇ 4 ਕਿਸਾਨ ਰੋਂਦ ਦਿੱਤੇ ਤੇ ਇੱਕ ਮਿਨਿਸਟਰ ਦਾ ਹਲੇ ਤੁਸੀਂ ਅਸਤੀਫਾ ਨਹੀਂ ਲਿਆ ਮਿਨਿਸਟਰ ਆਫ ਸਟੇਟ ਫਾਰ ਹੋਮ ਮਿਸਟਰ ਅਜੇ ਮਿਸ਼ਰਾ ਉਹਦਾ ਅਸਤੀਫਾ ਹੋਣਾ ਚਾਹੀਦਾ ਤਾਂ ਪੰਜਾਬ ਤੇ ਦੇਸ਼ ਦੇ ਵਿੱਚ ਲੋਕਾਂ ਨੂੰ ਜਿਹੜੇ ਇਨਸਾਫ ਮਿਲੇਗਾ ਬੇਇਨਸਾਫੀ ਦੇ ਰਾਜ ਨਾਲ ਕਦੀ ਦੇਸ਼ ਤਰੱਕੀ ਨਹੀਂ ਕਰ ਸਕਦਾ ਉਮੀਦ ਕਰਦਾ ਵਾਂ ਕਿ ਇਹ ਕੇਂਦਰ ਦਾ ਗਲਤ ਫੈਸਲਾ ਇਹ ਵਿਦਡ੍ਰਾ ਕਰਨਗੇ ਤੇ ਪੰਜਾਬ ਦੀ ਇਕਨੋਮੀ ਨੂੰ ਪੰਜਾਬ ਦੇ ਅਧਿਕਾਰਾਂ ਨੂੰ ਬਹਾਲ ਕਰਨਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਜੀ ਸੁਖਪਾਲ ਖਹਿਰਾ ਵੱਲੋਂ ਬਾਰਡਰ ਨਾਲ ਲੱਗਦੇ 50 ਕਿਲੋਮੀਟਰ ਦੇ ਇਲਾਕੇ ਨੂੰ ਕੇਂਦਰ ਸਰਕਾਰ ਵੱਲੋਂ BSF ਨੂੰ ਦੇਣ ਦੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਗਈ ਹੈ ਉਹਨਾਂ ਕਿਹਾ ਕਿ ਪੰਜਾਬ ਕੋਲੋਂ ਅਧਿਕਾਰ ਖੋ ਕੇ BSF ਹਵਾਲੇ ਕਰਨ ਦੇ ਕੇਂਦਰ ਸਰਕਾਰ ਦੇ ਗੈਰ ਸੰਵਿਧਾਨਿਕ ਫੈਸਲੇ ਦਾ ਉਹਨਾਂ ਵੱਲੋਂ ਡਟ ਕੇ ਵਿਰੋਧ ਕੀਤਾ ਜਾਂਦਾ ਹੈ ਅਤੇ ਖਹਿਰਾ ਵੱਲੋਂ ਕੇਂਦਰ ਦੇ ਇਸ ਫੈਸਲੇ ਨੂੰ ਜਲਦ ਤੋਂ ਜਲਦ ਵਾਪਸ ਲੈਣ ਦੀ ਮੰਗ ਵੀ ਕੀਤੀ ਗਈ ਹੈ ਫਿਲਹਾਲ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕੇਂਦਰ ਸਰਕਾਰ ਵੱਲੋਂ ਇਸ ਫੈਸਲੇ ਨੂੰ ਰੱਦ ਕੀਤਾ ਜਾਂਦਾ ਹੈ ਜਾਂ ਫਿਰ ਜੰਮੂ ਕਸ਼ਮੀਰ ਵਾਂਗੂ ਪੰਜਾਬ ਦੇ ਵੀ ਹੌਲੀ ਹੌਲੀ ਸਾਰੇ ਅਧਿਕਾਰ ਖੋ ਲਏ ਜਾਣਗੇ ਬਿਊਰੋ ਰਿਪੋਰਟ ਪੰਜਾਬੀ ਲੋਕ ਚੈਨਲ